ਜੇਕਰ ਤੁਸੀਂ ਵੀ ਵੇਖਣਾ ਚਾਹੁੰਦੇ ਹੋ ਦੇਸ਼ ਤੇ ਦੁਨੀਆ ਦੀਆਂ ਪੰਜਾਬੀ ਖਬਰਾਂ, ਸਾਡਾ ਚੈਨਲ ਸਬਸਕ੍ਰਾਈਬ ਕਰੋ, ਨਾਲ ਹੀ ਦਬਾਓ ਪਹਿਲਾ ਆਈਕਨ। ਲੁਧਿਆਣਾ ਪੁਲਿਸ ਦੇ ਸਮਾਰਟ ਵਰਕ ਨੇ ਸੁਲਝਾ ਦਿੱਤੀ ਇੱਕ ਅਣਸੁਲਝੇ ਕਤਲ ਦੀ ਗੁੱਥੀ। ਜੇਕਰ ਪੁਲਿਸ ਸਮਾਰਟ ਵਰਕ ਨਾ ਕਰਦੀ ਤਾਂ ਕਤਲ ਦੀ ਗੁੱਥੀ ਸਦਾ ਵਾਸਤੇ ਉਲਝ ਜਾਣੀ ਸੀ, ਕਿਉਂਕਿ ਇਸ ਕੇਸ 'ਚ ਕੁਛ ਖਾਸ ਸੀ। ਕਿਸੇ ਨੂੰ ਪਤਾ ਹੀ ਨਹੀਂ ਸੀ ਕਿ ਕਤਲ ਹੋਇਆ ਹੈ। ਦਰਅਸਲ ਇੱਕ ਮਹਿਲਾ ਦੀ ਸੰਦਿਗਧ ਹਾਲਾਤਾਂ 'ਚ ਮੌਤ ਹੋ ਗਈ ਸੀ ਅਤੇ ਮੌਕੇ 'ਤੇ ਪਹੁੰਚੇ ਇੱਕ ਸ਼ਖਸ ਨੇ ਉਸਦੇ ਪਤੀ ਨੂੰ ਫੋਨ ਕਰ ਦਿੱਤਾ ਕਿ ਉਸਦੀ ਪਤਨੀ ਨੇ ਸੁਸਾਈਡ ਕਰ ਲਈ ਹੈ, ਕਿਉਂਕਿ ਉਹ ਪਰਿਵਾਰ ਕਰਜ਼ੇ 'ਤੇ ਥੱਲੇ ਦੱਬਿਆ ਸੀ। ਪੁਲਿਸ ਨੂੰ ਸ਼ੱਕ ਹੋ ਗਿਆ। ਪੁਲਿਸ ਨੇ ਸਮਾਰਟ ਵਰਕ ਨਾਲ ਪੜਤਾਲ ਸ਼ੁਰੂ ਕੀਤੀ ਤਾਂ ਇਸ ਸ਼ਖਸ ਦੀ ਕਰਤੂਤ ਸਾਹਮਣੇ ਆਈ। ਦਰਅਸਲ ਇਸ ਨੇ ਉਸ ਪਰਿਵਾਰ ਕੋਲੋਂ ਪੈਸੇ ਲੈਣੇ ਸੀ ਅਤੇ ਆ ਪੈਸੇ ਲੈਣ ਵਾਸਤੇ ਉਹਨਾਂ ਦੇ ਘਰੇ ਗਿਆ। ਇਸ ਦੌਰਾਨ ਉਸਨੇ ਮਹਿਲਾ ਨੂੰ ਸੰਬੰਧ ਬਣਾਉਣ ਲਈ ਮਜਬੂਰ ਕੀਤਾ ਕਿ ਜੇਕਰ ਉਹ ਸੰਬੰਧ ਬਣਾ ਲਵੇ ਤਾਂ ਪੈਸੇ ਛੱਡ ਦੇਗਾ। ਮਹਿਲਾ ਨੇ ਵਿਰੋਧ ਕੀਤਾ ਤਾਂ ਜਨਾਬ ਨੇ ਉਸਦਾ ਕਤਲ ਕਰ ਦਿੱਤਾ। ਪੁਲਿਸ ਦੇ ਇਸ ਖੁਲਾਸੇ ਤੋਂ ਬਾਅਦ ਉਸਦੇ ਖਿਲਾਫ਼ ਕਤਲ ਦਾ ਮੁਕੱਦਮਾ ਦਰਜ ਕਰ ਲਿਆ ਗਿਆ, ਜਦਕਿ ਇਸ ਤੋਂ ਪਹਿਲਾਂ ਪੁਲਿਸ ਨੇ ਸਿਰਫ਼ CRPC 174 ਦੀ ਕਾਰਵਾਈ ਕੀਤੀ ਸੀ, ਜੋ ਕਿ ਆਮ ਤੌਰ ਦੇ ਉੱਤੇ ਸੰਦਿਗਧ ਹਾਲਾਤਾਂ 'ਚ ਹੋਈ ਮੌਤ ਦੇ ਮਾਮਲਿਆਂ 'ਚ ਕੀਤੀ ਜਾਂਦੀ ਹੈ। ਪਰ ਪੁਲਿਸ ਨੇ ਇਸ ਮਾਮਲੇ 'ਚ ਪੜਤਾਲ ਕਰਕੇ ਇਸ ਮਾਮਲੇ ਨੂੰ ਕਤਲ ਸਾਬਤ ਕਰ ਦਿੱਤਾ। ਤੁਸੀਂ ਆਪ ਹੀ ਸੁਣੋ ਕੀ ਕਹਿ ਰਹੇ ਨੇ ਲੁਧਿਆਣਾ ਪੁਲਿਸ ਦੇ DCP। 9 ਤਰੀਕ ਨੂੰ 9 ਨਵੰਬਰ ਨੂੰ ਇੱਕ ਲੇਡੀ ਦੀ, ਪ੍ਰਿਤਮਾ ਦੇਵੀ ਦੀ, ਬੜੇ ਮਿਸਟੀਰੀਅਸ ਸਰਕਮਸਟਾਂਸਿਸ ਡੈਥ ਹੋਈ ਸੀ, ਔਰ ਜਿਹਦਾ ਕਿ ਇਨੀਸ਼ਲੀ ਇਹ ਸ਼ੱਕ ਕੀਤਾ ਗਿਆ ਸੀ ਕਿ ਇਹਨੇ ਸ਼ਾਇਦ ਖੁਦਕੁਸ਼ੀ ਕੀਤੀ ਹੈ। ਪਰ ਸਾਡੀ ਟੀਮ ADCP ਜਸਕਰਨ ਤੇਜਾ ਔਰ ਸੰਦੀਪ ਵਡੇਰਾ ਔਰ ਇਹਨਾਂ ਦੀ ਟੀਮਸ ਨੇ ਇਹਨੂੰ ਬੜੀ ਬਰੀਕੀ ਨਾਲ ਤਹਿਕੀਕਾਤ ਕਰਕੇ ਔਰ ਇਨਵੈਸਟੀਗੇਟ ਕਰਕੇ ਅਸਲੀਅਤ ਸਾਹਮਣੇ ਲਿਆਂਦੀ। ਔਰ ਐਕਚੁਅਲ ਫੈਕਟਸ ਇਹ ਸੀ ਕਿ ਸੰਜੀਵ ਕੁਮਾਰ ਲੇਡੀ ਦਾ ਹਸਬੈਂਡ ਅਤੇ ਜਿਹੜਾ ਕਿ ਬਾਅਦ ਵਿੱਚ ਫੜੇਗਾ ਉਪਿੰਦਰ ਸ਼ਰਮਾ, ਇਹ ਪਹਿਲਾਂ ਇਕੱਠੇ ਪੜੋਸ 'ਚ ਰਹਿੰਦੇ ਨੇ, ਪੜੋਸੀ ਸੀਗੇ, ਇੱਕੋ ਹੀ ਪੜੋਸ 'ਚ ਇੱਕੋ ਲੋਕੈਲਿਟੀ 'ਚ ਰਹਿੰਦੇ ਸੀ, ਉੱਥੇ ਇਹਨਾਂ ਦੀ ਆਪਸ ਜਾਣ ਪਹਿਚਾਣ ਹੋਈ। ਸੰਜੀਵ ਕੁਮਾਰ ਨੇ ਉੱਥੋਂ ਬਾਅਦ ਵਿੱਚ ਆਪਣਾ ਘਰ ਸ਼ਿਫਟ ਕਰ ਲਿਆ, ਗੁਲਮੇਲ ਨਗਰ ਲੋਹਾਰਾ ਸਾਈਡ ਉੱਧਰ ਆ ਗਿਆ ਸੀ, ਜਿੱਥੇ ਕਿ ਉਹਨੇ ਆਪਣਾ ਘਰ ਪਰਚੇਜ਼ ਕਰਨ ਲਈ ਉਪਿੰਦਰ ਸ਼ਰਮਾ ਤੋਂ ਕੁਛ ਪੈਸੇ ਇਹਦੇ ਦੱਸਣ ਮੁਤਾਬਕ ਲਏ, 1,10,000 ਲਏ ਸੀ, ਔਰ 1,00,000 ਰੁਪਇਆ ਬਾਅਦ ਵਿੱਚ ਇਹਨਾਂ ਨੇ ਲਿਆ ਉਸ ਤੋਂ ਆਪਣਾ ਨਵਾਂ ਘਰ ਖਰੀਦਣ ਲਈ ਲਏ ਸੀ। ਔਰ ਉਪਿੰਦਰ ਸ਼ਰਮਾ ਹੁਣ ਇਹਨਾਂ ਨੂੰ ਵਾਰ ਵਾਰ ਆਪਣੇ ਪੈਸੇ ਕਹਿ ਰਿਹਾ ਸੀ ਕਿ ਮੈਨੂੰ ਜਲਦੀ ਵਾਪਸ ਕਰੋ, ਅਤੇ ਇਹ ਉਹਨਾਂ ਦੇ ਪੈਸੇ ਦੇਣ 'ਚ ਅਜੇ ਥੋੜ੍ਹਾ ਡਿਲੇ ਹੋ ਰਹੀ ਸੀਗੀ, ਔਰ ਇਹਨਾਂ ਦੀ ਬਿਟਰਨੈਸ ਵੱਧਦੀ ਗਈ। ਇਹਦਾ ਇਹਨਾਂ ਦੇ ਘਰ ਆਉਣਾ ਜਾਣਾ ਸੀਗਾ, ਉਸ ਦਿਨ ਪਰਟੀਕੁਲਰ ਡੇ ਵੀ ਇਹ ਪੈਸੇ ਮੰਗਣ ਪਹਿਲਾਂ ਆਇਆ, ਦੁਪਹਿਰ ਨੂੰ ਆਇਆ, ਫਿਰ ਸ਼ਾਮ ਨੂੰ 4:15 ਦੇ ਕਰੀਬ ਆਇਆ। ਉਸ ਵਕਤ ਲੇਡੀ ਘਰ ਇਕੱਲੀ ਸੀ ਔਰ ਇਹਨੇ ਲੇਡੀ ਨਾਲ ਇਕੱਲੀ ਦੇਖ ਕੇ ਉਹ ਕੁਛ ਉਹ ਵੀ ਅਟੈਂਪਟ ਕੀਤੀ, ਜਿਸ ਤਰੀਕੇ ਉਹਨੇ ਲੇਡੀ ਨੇ ਇਹਨੇ ਐਡਵਾਂਸਿਸ ਕੀਤੇ, ਇਹੋ ਜਿਹੇ ਤੋਂ ਲੇਡੀ ਨੇ ਰਜਿਸਟ ਕੀਤਾ, ਔਰ ਉਸਨੇ ਗੁੱਸੇ ਦੀ ਇੰਨਾ ਗੁੱਸਾ ਆਇਆ ਕਹਿੰਦੇ ਉਹਦੀ ਚੁੰਨੀ ਨਾਲ ਹੀ ਉਸਦਾ ਗਲਾ ਘੁੱਟਿਆ। ਅਤੇ ਬਾਅਦ 'ਚ ਇਹਨੇ ਸੱਚਾ ਹੋਣ ਲਈ ਉਹਦੇ ਹਸਬੈਂਡ ਨੂੰ ਫੋਨ ਕਰਤਾ ਕਿ ਤੇਰੀ ਵਾਈਫ ਨੇ ਖੁਦਕੁਸ਼ੀ ਕਰ ਲਈ, ਔਰ ਹੋਸਪਿਟਲ ਲੈ ਗਿਆ ਜਿੱਥੇ ਸ਼ੀ ਵਾਜ਼ ਡਿਕਲੇਅਰਡ ਬਰੋਡ ਡੈਡ, ਉਹਨੂੰ ਮ੍ਰਿਤਕ ਘੋਸ਼ਿਤ ਕਰਤਾ। ਤਾਂ ਇਨੀਸ਼ਲੀ ਪਹਿਲਾਂ ਹਸਬੈਂਡ ਵੀ ਕੋਈ ਸ਼ੱਕ ਨਹੀਂ ਸੀ, ਉਹ ਯਕੀਨ ਕਰ ਰਿਹਾ ਸੀ, ਪਰ ਜਦੋਂ ਸਾਰੀ ਤਹਿਕੀਕਾਤ ਹੋਈ ਔਰ ਸਾਡੀ ਪੁਲਿਸ ਟੀਮ ਨੇ ਪਹਿਲਾਂ ਪ੍ਰੋਪਰ 174 'ਚ ਕਾਰਵਾਈ ਕੀਤੀ, ਲੀਗਲ ਜੋ ਵੀ ਕਾਰਵਾਈ ਬਣਦੀ ਸੀ, ਔਰ ਜਦੋਂ ਸਾਰੇ ਫੈਕਟਸ ਕਲੀਅਰ ਹੋ ਗਏ, ਬਕਾਇਦਾ 302 IPC ਦੇ ਅੰਡਰ ਸੈਕਸ਼ਨ 302 ਕੇਸ ਰਜਿਸਟਰ ਕਰਕੇ ਦੋਸ਼ੀ ਅਰੈਸਟ ਕਰ ਲਏ। ਥੈਂਕ ਯੂ। ਖੋਇਆ ਪਿਆਰ ਵਾਪਸ ਪਾਏ, ਮਨਚਾਹੀ ਸ਼ਾਦੀ, ਗ੍ਰਹਿ ਕਲੇਸ਼ ਖਤਮ ਕਰਨੇ ਕੇ ਉਪਾਏ, ਕਾਰੋਬਾਰ ਮੇ ਹਾਨੀ, PR ਵਿਦੇਸ਼ ਯਾਤਰਾ, ਲੋਟਰੀ ਨੰਬਰ, ਮੁਠਕਰਨੀ ਵਸ਼ੀਕਰਨ, ਹਰ ਸਮੱਸਿਆ ਕਾ ਸਮਾਧਾਨ, ਬਸ ਫੋਨ ਉਠਾਏ ਔਰ ਸਕਰੀਨ ਪਰ ਦਿਖਾਏ ਨੰਬਰ ਪਰ ਫੋਨ ਘੁਮਾਏ, 9815705376। ਬਾਬਾ ਅਘੋਰੀਨਾਥ। ਚਮਤਕਾਰ ਹੁੰਦੇ ਨੇ, ਦੇਖੋ ਆਪਣੀਆਂ ਅੱਖਾਂ ਸਾਹਮਣੇ, 3 ਘੰਟੇ 'ਚ ਹਰ ਪਰੇਸ਼ਾਨੀ ਦਾ ਹੱਲ ਪਾਓ। ਸੱਤ ਇਲਮਾਂ ਦੇ ਮਾਹਿਰ ਦਿਵਾਂਸ਼ੂ ਜੋਸ਼ੀ, ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ, ਕੱਟਣ ਵਾਲੇ ਨੂੰ ਮੂੰਹ ਮੰਗਿਆ ਇਨਾਮ। ਪਰੇਸ਼ਾਨੀ ਜਿਵੇਂ ਮਨਚਾਹਾ ਪਿਆਰ, ਪਤੀ ਪਤਨੀ ਚਨਬਣ, ਕਾਲੇ ਜਾਦੂ ਦਾ ਖਾਤਮਾ, ਬਿਮਾਰੀ ਦਵਾ ਨਾ ਲੱਗਣਾ, ਵਸ਼ੀਕਰਨ ਕਰਵਾਓ, ਜਿਸ ਨੂੰ ਚਾਹੇ ਉਸ ਨੂੰ ਆਪਣੇ ਵਸ 'ਚ ਕਰੋ, ਲਾਟਰੀ ਨੰਬਰ ਪਾਓ ਭਾਵੇਂ 649 ਹੋਵੇ ਜਾਂ ਲੋਟੋਮੈਕਸ। ਧੋਖੇਬਾਜ਼ ਪ੍ਰੇਮੀ ਪ੍ਰੇਮਿਕਾ, ਸੌਤਨ ਦੁਸ਼ਮਣ ਨੂੰ ਆਪਣੀਆਂ ਅੱਖਾਂ ਸਾਹਮਣੇ ਤੜਫਦਾ ਵੇਖੋ। 7082844